wave of the COVID-19 has hit the tourism, tour and travel industry hard during the past 5 months. Religious tourists coming from within Punjab are only visitors to the city, most of whom do not visit other tourist spots and return to their native places the same day. Standing in front of the Maharaja Ranjit Singh panorama, we can hardly see any visitor here. ਸੋ ਲੋਕੀ ਆ ਰਹੇ ਨੇ ਮਿਊਜ਼ੀਅਮ ਦੇ ਵਿੱਚ, ਬਟ ਜਿੱਦਾਂ ਪਹਿਲਾਂ ਸਾਡੇ 2000 ਤੋਂ ਉੱਪਰ ਲੋਕ ਜਾਂਦੇ ਸੀ, ਉਹ ਤੋਂ ਥੋੜ੍ਹੇ ਜਿਹੇ ਲੋਕ ਘਟੇ ਨੇ ਕਿਉਂਕਿ ਟ੍ਰੇਨਾਂ ਨਹੀਂ ਚੱਲ ਰਹੀਆਂ ਹੈ। ਸੋ ਜਿਹੜਾ ਇੱਕ ਸਿਟੀਜ਼ ਬੰਦ ਹੈ, ਲੋਕਡਾਊਨ ਚੱਲ ਰਿਹਾ, ਸੋ ਉਸ ਕਰਕੇ ਥੋੜ੍ਹਾ ਜਿਹਾ ਫਰਕ ਹੈ ਲੋਕਾਂ ਦਾ, ਬਟ ਅਦਰਵਾਈਜ਼ ਲੋਕੀ ਸਾਡੇ ਕੋਲ ਆ ਰਹੇ ਨੇ ਔਰ ਅਸੀਂ ਪ੍ਰੋਪਰ ਪ੍ਰੀਕਾਸ਼ਨਸ ਲੈ ਰਹੇ ਹਾਂ। ਲੋਕੀ ਅੰਦਰ ਜਾਂਦੇ ਆ, ਮਾਸਕ ਲਗਾ ਕੇ ਜਾਂਦੇ ਆ, ਫਿਰ ਸੈਨੀਟਾਈਜ਼ ਕਰਕੇ ਜਾਂਦੇ ਆ ਆਪਣੇ ਹੱਥਾਂ ਨੂੰ, ਔਰ ਅਸੀਂ ਇੱਕ ਗੈਲਰੀ ਦੇ ਵਿੱਚ ਜ਼ਿਆਦਾ ਲੋਕਾਂ ਨੂੰ ਖੜੇ ਹੋਣ ਨਹੀਂ ਦੇਈਦਾ। ਬਜਟ ਹੋਟਲ ਜਿਹੜੇ ਕਿ ਹਰਿਮੰਦਰ ਸਾਹਿਬ ਏਰੀਏ 'ਚ ਪੁਰਾਣੀ ਚਾਰ ਦੀਵਾਰੀ ਦੇ ਅੰਦਰ ਕਰੀਬ 400 ਦੇ ਕਰੀਬ ਹਨ। ਪਿਛਲਾ ਕਰੋਨਾ ਕਾਲ ਨੇ ਇਸ ਟ੍ਰੇਡ ਨੂੰ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ। ਪ੍ਰਭਾਵਿਤ ਦਾ ਭਾਵ ਸਿਰਫ ਆਪਣੇ ਤੇ ਨਹੀਂ ਰਹਿ ਗਿਆ, ਬਹੁਤ ਸਾਰੇ ਜਿਹੜੇ EMPLOYEES ਸਨ ਉਹਨਾਂ ਦੇ ਪਰਿਵਾਰਾਂ ਦੇ ਜਿਹੜੇ ਇਸ ਟ੍ਰੇਡ ਤੇ ਡਿਪੈਂਡ ਕਰਦੇ ਸੀ ਉਹ ਵੀ ਉਜੜ ਗਏ। ਬਹੁਤ ਬੁਰਾ ਹਾਲ ਹੈ ਇਸ ਟ੍ਰੇਡ ਦਾ, ਜਿਹੜਾ ਕਿ ਹਜੇ ਤੱਕ ਵੀ ਕੋਈ ਟਿਕਾਣੇ ਨਹੀਂ ਲੱਗ ਰਿਹਾ। ਜਿਹੜਾ ਯਾਤਰੂ ਇਸ ਵੇਲੇ ਆਮ ਤੁਹਾਨੂੰ ਦੇਖਣ ਨੂੰ ਲੱਗ ਰਿਹਾ ਵੀ ਹਰਿਮੰਦਰ ਸਾਹਿਬ ਉਹ ਬੜੀ ਦੁਨੀਆ ਆ ਰਹੀ ਹੈ, ਇਹ ਲੋਕ ਰਿਲੀਜੀਅਸ ਟੂਰਿਸਟ ਉਹ ਨੇ ਜਿਨ੍ਹਾਂ ਦੇ ਸਵੇਰੇ ਪੰਜਾਬ ਦੇ ਵਿੱਚੋਂ ਕਿਸੇ ਜਗ੍ਹਾ ਤੋਂ ਆਏ, ਸਵੇਰੇ ਆਏ ਤੇ ਸ਼ਾਮ ਨੂੰ ਵਾਪਸ ਚਲੇ ਗਏ। ਰਹਿਣ ਵਾਲੇ ਜਿਹੜੇ ਕਮਰਿਆਂ 'ਚ ਰਹਿਣ ਵਾਲੇ ਉਹ ਕੋਈ ਜ਼ਿਆਦਾ ਯਾਤਰੂ ਨਹੀਂ ਹਨ। ਲੋਕਾਂ ਨੇ ਬੈਂਕਾਂ ਦੇ ਲੋਨ ਹਨ, ਲੋਕਾਂ ਦੇ ਜਿਹੜੇ ਕੋਈ ਬਿਲਕੁਲ ਨਹੀਂ ਤਰਦੇ ਪਏ, 8-8 ਕਿਸ਼ਤਾਂ ਟੁੱਟ ਗਈਆਂ ਹਨ, ਲੋਕ ਬੈਂਕਰਪਟ ਹੋ ਰਹੇ ਨੇ। ਸੋ ਸਰਕਾਰ ਨੂੰ ਚਾਹੀਦਾ ਇਹਦੇ ਵੱਲ ਬਹੁਤ ਜਲਦੀ ਨਾਲ ਬਹੁਤ ਐਮਰਜੈਂਸੀ ਇੱਧਰ ਧਿਆਨ ਦੇਣਾ ਚਾਹੀਦਾ। ਨਹੀਂ ਤਾਂ ਇਹ ਟੂਰਿਜ਼ਮ ਟ੍ਰੇਡ ਜਿਹੜਾ ਹਿੰਦੁਸਤਾਨ ਨੂੰ ਬੜੀ ਵੱਡੀ ਜਿਹੜੀ ਕਿ ਆਰਥਿਕ ਸਹਾਇਤਾ ਕਰਦਾ ਹੈ, ਬਹੁਤ ਵੱਡਾ ਟ੍ਰੇਡ ਹੈ। ਇਸ ਟ੍ਰੇਡ ਅੱਧ ਦਾ ਪੰਜਾਬ ਦਾ ਖਤਮ ਹੋ ਜਾਏਗਾ। ਪੰਜਾਬ ਟੂਰਿਜ਼ਮ ਵੱਲੋਂ ਸਾਨੂੰ ਕੋਈ ਰਾਹਤ ਕਿਸੇ ਕਿਸਮ ਦੀ ਕੋਈ ਆ ਕੇ ਪੁੱਛਿਆ ਵੀ ਨਹੀਂ ਗਿਆ ਵੀ ਤੁਹਾਡਾ ਕੀ ਹਾਲ ਹੈ ਜਾਂ ਕਿਸ ਤਰ੍ਹਾਂ, ਜਾਂ ਕੋਈ ਰਾਹਤ। ਈਵਨ ਕਾਰਪੋਰੇਸ਼ਨ ਨੇ ਸਾਡੇ ਲੋਕਾਂ ਦੇ ਸਾਰੇ ਟੈਕਸ ਟੁਕਸ ਡਬਲ ਕਰਕੇ ਤੇ ਸਾਡੇ ਕੋਲ ਵਸੂਲੇ ਨੇ। ਸੋ ਮੈਂ ਚਾਹੁੰਦਾ ਵੀ ਆਉਣ ਵਾਲੇ ਜਿਹੜੇ ਯਾਤਰੂ ਨੇ, ਜਿਹੜੇ ਇਹ ਯਾਤਰੂ ਨੇ, ਇਹ ਕੋਈ ਖਾਸ ਸਾਡੇ ਟ੍ਰੇਡ ਦੇ ਨਾਲ ਕਨੈਕਟਡ ਨਹੀਂ ਹਨ। ਹਾਂ, ਜਿਹੜੇ NCR ਤੋਂ ਜਾਂ ਬੰਬੇ ਤੋਂ ਜਾਂ ਬਹੁਤ ਸਾਰੀਆਂ ਜਗ੍ਹਾ ਤੋਂ, ਦਿੱਲੀ ਬੰਬੇ ਤੋਂ ਜਿਹੜੇ ਯਾਤਰੂ ਆਉਂਦੇ ਸਨ ਉਹ ਨਹੀਂ ਆ ਰਹੇ। ਸਰਕਾਰ ਨੂੰ ਚਾਹੀਦਾ ਹੈ ਇਹ ਕੁਝ ਰਾਤ ਦਾ ਵੀ ਲਾਕਡਾਊਨ ਖਤਮ ਕਰੇ। ਜੇ ਕਰੋਨਾ ਖਤਮ ਹੋ ਚੁੱਕਾ ਹੈ, ਕੁਝ ਘਟ ਗਿਆ ਤੇ ਰਾਤ ਦਾ ਲਾਕਡਾਊਨ ਖਤਮ ਕਰੇ ਤੇ ਅਸੀਂ ਚਾਹੁੰਦੇ ਹਾਂ ਵੀ ਸਾਡਾ ਇਹ ਟ੍ਰੇਡ ਦੁਬਾਰਾ ਤੋਂ ਪ੍ਰਫੁੱਲਿਤ ਹੋਵੇ। Along with cameraman Sunil Kumar, I am Neeraj Bagga from Amritsar Tribune.